ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਜ਼ਿਲ੍ਹਾ ਰੂਪਨਗਰ ਵਿੱਚ ਚੋਣ ਪ੍ਰਕਿਰਿਆ ਅਮਨ ਅਮਾਨ ਨਾਲ ਚੱਲ ਰਹੀ ਹੈ। ਅਕਾਲੀ ਅਤੇ ਕਾਂਗਰਸੀ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਬੂਥ ਲਗਾ ਕੇ ਵੋਟਰਾਂ ਨੂੰ ਵੋਟ ਪਰਚੀਆਂ ਵੰਡੀਆਂ ਜਾ ਰਹੀਆਂ ਹਨ। ਇਹ ਹੈ ਬਲਾਕ ਰੂਪਨਗਰ ਦਾ ਸਭ ਤੋਂ ਵੱਡਾ ਪਿੰਡ ਕੋਟਲਾ ਨਿਹੰਗ, ਜਿਸ ਵਿੱਚ ਸਭ ਤੋਂ ਵੱਧ ਵੋਟਰ ਹਨ ਅਤੇ ਇਸ ਪਿੰਡ ਵਿੱਚ 4 ਪੋਲਿੰਗ ਬੂਥ ਲਗਾਏ ਗਏ ਹਨ। ਅਗਰ ਜ਼ਿਲ੍ਹਾ ਰੂਪਨਗਰ ਦੇ ਚੋਣ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਜ਼ਿਲ੍ਹੇ ਭਰ ਵਿੱਚ 1 ਜ਼ਿਲ੍ਹਾ ਪ੍ਰੀਸ਼ਦ ਅਤੇ 5 ਬਲਾਕ ਸੰਸਥਾਵਾਂ ਲਈ ਅੱਜ ਚੋਣ ਹੋ ਰਹੀ ਹੈ ਅਤੇ ਜ਼ਿਲ੍ਹੇ 'ਚ 3,87,115 ਵੋਟਰ ਹਨ। ਜ਼ਿਲ੍ਹਾ ਪ੍ਰੀਸ਼ਦ ਦੇ 10 ਜ਼ੋਨਾਂ ਲਈ 26 ਉਮੀਦਵਾਰ ਅਤੇ ਬਲਾਕ ਸੰਸਥਾ ਦੇ 93 ਜ਼ੋਨਾਂ ਲਈ 204 ਉਮੀਦਵਾਰ ਚੋਣ ਮੈਦਾਨ ਵਿੱਚ ਹਨ, ਜਿਨ੍ਹਾਂ ਦੀ ਕਿਸਮਤ ਅੱਜ ਵੋਟਰਾਂ ਵੱਲੋਂ ਵੋਟ ਬਕਸਿਆਂ ਵਿੱਚ ਬੰਦ ਕੀਤੀ ਜਾ ਰਹੀ ਹੈ ਅਤੇ 22 ਸਤੰਬਰ ਨੂੰ ਵੋਟਾਂ ਦੀ ਗਿਣਤੀ ਦੇ ਨਾਲ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਨਤਾ ਦੀ ਕਚਹਿਰੀ ਵਿੱਚ ਹੋਵੇਗਾ। ਇਹਨਾਂ ਚੋਣਾਂ ਦੌਰਾਨ ਇੱਕ ਗੱਲ ਦੇਖਣ ਨੂੰ ਜ਼ਰੂਰ ਮਿਲ ਰਹੀ ਹੈ ਕਿ ਜਿਸ ਤਰ੍ਹਾਂ MC ਜਾਂ ਸਰਪੰਚੀ ਦੀਆਂ ਚੋਣਾਂ ਲਈ ਲੋਕਾਂ ਵਿੱਚ ਉਤਸ਼ਾਹ ਹੁੰਦਾ ਹੈ, ਉਸਦਾ ਉਤਸ਼ਾਹ ਵੋਟਰਾਂ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ। ਪੋਲਿੰਗ ਬੂਥਾਂ 'ਤੇ ਵੋਟਰਾਂ ਦੀ ਭੀੜ ਦੇਖਣ ਨੂੰ ਨਹੀਂ ਮਿਲ ਰਹੀ, ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਵੋਟਿੰਗ ਫੀਸਦੀ ਕਾਫ਼ੀ ਘੱਟ ਰਹੇਗੀ। ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਤਾਂ ਜੋ ਵੋਟਾਂ ਪਾਰਦਰਸ਼ੀ ਤਰੀਕੇ ਨਾਲ ਕਰਵਾਈਆਂ ਜਾ ਸਕਣ। ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ DSP ਗੁਰਵਿੰਦਰ ਸਿੰਘ ਨਾਲ ਸਾਡੇ ਸੰਵਾਦਦਾਤਾ ਸੱਜਣ ਸੈਣੀ ਵੱਲੋਂ ਗੱਲਬਾਤ ਕੀਤੀ ਗਈ। ਸਤਿ ਸ਼੍ਰੀ ਅਕਾਲ ਜੀ। ਚੋਣਾਂ ਦਾ ਪ੍ਰਬੰਧ ਦੀ ਗੱਲ ਇਹ ਹੈ ਕਿ ਸਾਡੇ ਬਿਲਕੁਲ ਅਮਨ ਅਮਾਨ ਨਾਲ ਸਾਰੇ ਇਲਾਕੇ ਦੇ ਵਿੱਚ ਵੋਟਾਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਇਸ ਟਾਈਮ ਜਿਹੜਾ ਕੋਟਲਾ ਨਿਹੰਗ ਪੋਲਿੰਗ ਸਟੇਸ਼ਨ 'ਤੇ ਖੜ੍ਹਾ, ਜਿਹੜਾ ਸਾਡੇ ਬਲਾਕ ਦਾ ਸਭ ਤੋਂ ਵੱਡਾ, ਜਿੱਥੇ ਕਿ 4 ਪੋਲਿੰਗ ਬੂਥ ਨੇ ਅਤੇ ਹਾਈਪਰ ਸੈਂਸਿਟਿਵ ਦੇ ਵਿੱਚ ਗਿਣਿਆ ਜਾਂਦਾ, ਉੱਥੇ ਖੜ੍ਹਾ। ਤੁਸੀਂ ਇੱਥੇ ਖੁਦ ਦੇਖ ਸਕਦੇ ਹੋ ਕਿ ਇੱਥੇ ਜਿਹੜੀਆਂ ਵੋਟਾਂ ਪੂਰੇ ਅਮਨ ਅਮਾਨ ਨਾਲ ਪੈ ਰਹੀਆਂ ਹਨ। ਸਰ, ਬਾਕੀ ਜੇ ਗੱਲ ਕੀਤੀ ਜਾਵੇ ਬਾਕੀ ਏਰੀਏ ਦੀ, ਕਿਸ ਤਰ੍ਹਾਂ ਜਿਹੜਾ ਹੈਗਾ, ਕਿੰਨੀ ਜਿਹੜੀ ਸੁਰੱਖਿਆ, ਜਿਹੜੇ ਪ੍ਰਭਾਵ ਲਾਏ ਗਏ ਪੁਲਿਸ ਮੁਲਾਜ਼ਮ? ਹਾਂ, ਇਹਦੇ ਵਿੱਚ ਇਹ ਹੈ ਕਿ ਜਿਹੜਾ ਸਿੰਪਲ ਸਾਡਾ ਬੂਥ ਹੈ ਨੋਰਮਲ, ਉਹਦੇ ਵਿੱਚ ਅਸੀਂ ਘੱਟੋ ਘੱਟ 2 ਮੁਲਾਜ਼ਮ ਲਾਏ ਨੇ। ਬਾਕੀਆਂ ਦੇ ਵਿੱਚ ਉਸ ਤੋਂ ਉੱਪਰ ਸੈਂਸਿਟਿਵ ਦੇ ਉੱਪਰ ਹੋਰ ਇੱਕ ਐਕਸਟਰਾ ਬੰਦਾ ਲਾਇਆ, ਅਤੇ ਇੱਦਾਂ ਹੀ ਸਾਡੀਆਂ 8 ਪੋਲਿੰਗ ਪੈਟਰੋਲਿੰਗ ਪਾਰਟੀਆਂ ਨੇ ਜਿਹੜੀਆਂ ਕਿ 24 ਘੰਟੇ ਕੱਲ੍ਹ ਤੋਂ ਹੀ, ਮਤਲਬ ਦਿਨ ਰਾਤ ਜਿਹੜੇ ਪੈਟਰੋਲਿੰਗ ਕਰ ਰਹੀਆਂ ਨੇ, ਅਤੇ ਉਹ ਸਾਰੇ ਉਹਨਾਂ ਨੂੰ ਵੰਡ ਕੇ ਪੋਲਿੰਗ ਸਟੇਸ਼ਨ ਦਿੱਤੇ ਗਏ ਨੇ ਅਤੇ ਹਰੇਕ ਪੋਲਿੰਗ ਸਟੇਸ਼ਨ 'ਤੇ ਵਾਰੀ ਵਾਰੀ ਜਾ ਰਹੀਆਂ ਹਨ। ਅਤੇ ਅਗਰ ਉੱਥੋਂ ਦੀ ਕੋਈ ਚੀਜ਼ ਜਿਹੜੀ ਆ ਉਹਨਾਂ ਨੂੰ ਅਬਨੋਰਮਲ ਨਜ਼ਰ ਆਊਗੀ ਤਾਂ ਉਹ ਆਪਣੇ ਸੀਨੀਅਰ ਅਫਸਰ ਦੇ ਤੁਰੰਤ ਧਿਆਨ 'ਚ ਲਿਆਉਣਗੇ, ਜੋ ਕਿ ਹਾਲੇ ਤੱਕ ਇਹੋ ਜਿਹੀ ਕੋਈ ਗੱਲਬਾਤ ਨਹੀਂ ਆਈ। ਅਤੇ 3 ਜਿਹੜੇ ਮੇਰੇ SHO ਮੇਰੇ ਅੰਡਰ ਪੈਂਦੇ ਆ, ਉਹ 3 ਨੂੰ ਇਹ ਪੂਰੇ ਬਲਾਕ ਦਾ ਏਰੀਆ ਵੰਡ ਕੇ ਦਿੱਤਾ ਗਿਆ, ਜੋ ਕਿ ਉਹਨਾਂ ਦੇ ਉੱਪਰ ਉਹ ਨਿਗਰਾਨੀ ਲਗਾਤਾਰ ਕਰ ਰਹੇ ਨੇ ਅਤੇ ਪੂਰੇ ਏਅਰ 'ਚ ਨੇ। ਅਤੇ ਮੈਂ ਵੀ ਜਿਹੜੇ ਮੇਨ ਪੁਆਇੰਟ ਨੇ ਜਿਵੇਂ ਸੈਂਸਿਟਿਵ ਹੈ ਜਾਂ ਹਾਈਪਰ ਸੈਂਸਿਟਿਵ ਵਗੈਰਾ ਨੇ, ਉੱਥੇ ਖੁਦ ਜਾ ਕੇ ਦੇਖ ਰਿਹਾ ਅਤੇ ਬਿਲਕੁਲ ਸਹੀ ਸੁਰੱਖਿਆ ਪ੍ਰਬੰਧ ਜਿਹੜੇ ਬਿਲਕੁਲ ਠੀਕ ਚੱਲ ਰਿਹਾ ਹੈ। ਸਥਾਨਕ ਪਿੰਡਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਵੋਟਰਾਂ ਨਾਲ ਗੱਲ ਕੀਤੀ ਗਈ ਤਾਂ ਵੋਟਰਾਂ ਨੇ ਪਿੰਡਾਂ ਦੀਆਂ ਕਾਫੀ ਸਮੱਸਿਆਵਾਂ ਦੱਸੀਆਂ ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਜਿਹਾ ਲੀਡਰ ਚਾਹੀਦਾ ਹੈ ਜੋ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦਾ ਵਿਕਾਸ ਕਰੇ। ਸਾਡੇ ਪਿੰਡ ਦੇ ਕਾਫੀ ਆ ਪਾਣੀ ਦਾ ਨਿਕਾਸ ਅਤੇ ਆਪਣਾ ਗਲੀਆਂ ਦਾ, ਅਤੇ ਪਾਣੀ ਸਭ ਤੋਂ ਜ਼ਿਆਦਾ ਜਿਹੜਾ ਸਾਡਾ ਪਾਣੀ ਦਾ ਸਾਡਾ ਮਸਲਾ ਜ਼ਿਆਦਾ ਹੈ। ਅਤੇ ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਆ ਉਹ ਸਭ ਨੂੰ ਕਰਨਾ ਚਾਹੀਦਾ, ਅਤੇ ਕਿਸੇ ਵੀ ਗਿੱਲ ਛੇਕੇ ਵਗੈਰਾ ਜਿਹੜੇ ਹੈਗੇ ਆ ਸਾਥੀ ਆਪਣਾ ਕਿਸੇ ਵਿੱਚ ਵੀ, ਉਹ ਆਪਣਾ ਦੂਰ ਕਰਕੇ ਇਹ ਪਿੰਡ ਇੱਕ ਧਾਰਮਿਕ ਪਿੰਡ ਵੀ ਕਹਾਉਂਦਾ ਹੈ ਕਿ ਇੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਪਿੰਡ ਆ ਇਹ। ਅਤੇ ਇੱਥੇ ਜਿਹੜਾ ਪਿੰਡ ਆ ਇਹ ਬਹੁਤ ਅਣਗੌਲਿਆ ਜਿਹਾ ਹੋ ਗਿਆ, ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਹੈ, ਫਿਰ ਵੀ ਇਹ ਪਿੰਡ ਦੀ ਕੋਈ ਵੀ ਪੁੱਛ ਪਤੀਤ ਨਹੀਂ ਪਿੰਡ ਦੀ ਹੈਗੀ। ਅਸੀਂ ਜੋ ਵੀ ਇੱਥੇ ਆਪਣਾ ਕੋਈ ਨੁਮਾਇੰਦਾ ਜਿਹੜਾ ਬਣਦਾ ਹੈ ਕਿਸੇ ਪਾਰਟੀ ਦਾ ਬਣਦਾ ਹੈ, ਉਸ ਨੂੰ ਇਹ ਚਾਹੀਦਾ ਵੀ ਇਹ ਪਿੰਡ ਕੋਟਲਾ ਨਿਹੰਗ ਦਾ ਜਿਹੜਾ ਵਿਕਾਸ ਆ ਉਹ ਪਹਿਲ ਦੇ ਆਧਾਰ 'ਤੇ ਹੋਣਾ ਚਾਹੀਦਾ, ਕਿਉਂਕਿ ਇਹ ਪਿੰਡ ਇੱਕ ਰੋਪੜ ਜ਼ਿਲ੍ਹੇ ਵਿੱਚ ਬਹੁਤ ਬੜਾ ਪਿੰਡ ਆ। ਰੂਪਨਗਰ ਤੋਂ ਸੱਜਣ ਸੈਣੀ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ।